देखो एबीपी सांझा टाटा स्काई चैनल नंबर 1929 पे। एबीपी सांझा दे दर्शकों नूं गुरपुरब दियां लख लख वधाइयां ते क्योंकि गुरु नानक देव जी दे प्रकाश पुरब ते वड्डियां चंगियां खबरां आईयां ने। उन्हां दे विचों पहली इह कि खेती कानून वापस लैण दा ऐलान हो गया ते ओह वी खुद प्रधानमंत्री नरेंद्र मोदी ने ऐलान कीता, जिस तों बाद पंजाब दे पिंडां दे विच टोल वजणे शुरू हो गए ने, जशन मनाया जा रहा है। इस दे अलावा संघर्षी पिंड है जो उत्थे वी जशन मनाया जा रहा है, जो लड्डू ने ओह वंडे जा रहे ने, जलेबियां वंडियां जा रहियां ने, यानी कि खुशी दा माहौल है। इस दे अलावा एक चंगी खबर होर है अते वो ये है कि एबीपी सांझा टाटा स्काई ते भी लॉन्च हो गया है। हुण तुसीं अपने मनपसंद चैनल नूं 1929 नंबर ते देख सकते हो। इस दे अलावा हुण जशन दा माहौल है, चंगीयां खबरां आ रहियां ने, चंगा दिहाड़ा है, तां जशन लाजमी है। क्यों भवनीत? बिल्कुल, जशन इन्ना लाजमी है चरण की अज जद दफ्तर पहुंचे अज असी कि जो माहौल बनया दफ्तर दा उस तरह नाल तुहाडा पहरावा भी कुछ बदलिया होया। ते अज जिहड़ी खुशखबरी किसानां दे तौर ते मिली है, जिहड़े कानून है उन्हां नूं रद्द करन दा ऐलान कीता गया, उस तों बाद जिहड़ी सैलीब्रेशन है उह सारे पासे सीगी ते हर कोई कह रहा सी कि सैलीब्रेशन नूं ना जिन्ना वड्डा कीता जा सके करिए। तो अज ए बी पी सांझा के जिहड़े विहड़े दे विच वी असीं सैलीब्रेशन पूरा लैके आए हैं। अमन दलराज साडे नाल मौजूद ने ते अज इन्हां दा जिहड़ा म्यूजिक है वह इस सैलीब्रेशन नूं दुगुणा करेगा। तो अमन, जिदा इन्हां ने कहा कि सैलीब्रेशन तो कहिंदे अज दोगुणी क्या तिगुणी हो रखी है, है ना, गुरपुरब का दिहाड़ा आ, असीं टाटा स्काई ते आए, तो नाल दी नाल जो अज किसानां नूं जिहड़ा एडा वड्डा तोहफा मिलिया उस दे लई मैं कह सकदा कि तुहाडा म्यूजिक सब तो वड्डी चीज़ होएगी सैलीब्रेट करन लई। फिर बिल्कुल बिल्कुल, अज अपने विहड़े बहुत खुशियां आईयां ने ते ओदे ते मैं दो बोल गाना चाहांगा जरूर। हो हो चढ़ी जवानी फड़कन डोले देखण दुनिया वाले, बई हत्थी गाने पैरी घुंघरू घूमदे चादरे काले, ओ गल विच पाया कैंठा गल्लां करदा आप मुहार हे मैं दुआब ते पंजाब मेरा बापू माझा मालवा मेरे दोवें वीर प्यारे, साडे खेतां विच लहरौंदियां ने फसलां जी, साडे खेतां विच लहरौंदियां ने फसलां जी, अपनी कुदरत तों मैं जावां वारे वारे। बात है, मैं कह सकता चरण, फिर ऐसी सैलीब्रेशन जब हो रही होवे दिल च की आ रहा अज? वो 11 महीने याद आ रहे हैं क्योंकि उस वक्त जब कवरेज भी जारी रही, उस वक्त जो माहौल जारी रहा, उस टाइम थोनों की चेते आया? बिल्कुल, क्योंकि 11 महीने जो संघर्ष सी उसके पिछे दर्द की एक लंबी कहानी है, क्योंकि घर बार छड़ के सड़कों पर बैठ जाना कुछ आसान नहीं हुंदा। पूरे जो परिवार ने वो मुश्किल चलते ने, खास करके महिलावां दे नाल जदों असीं गल कीती कि परिवार है जिहड़ा उन्हां दी मोढ़ियां ते जो जिम्मेवारी आ गई सी, पर हुण उन्हां दे चेहरे ते एक रौनक जरूर आई होएगी कि उन्हां दे पुत उन्हां दे पति घर वापस परतनगे, उन्हां दे बजुर्ग घर वापस परतनगे, वह भी गुरपुरब का जिहड़ा चंगा दिन प्रधानमंत्री ने चुनिया। हालांकि फैसला लैण दे विच देरी जरूर हो गया, पर देर आए दुरुस्त आए आप कह सकते हैं, क्योंकि एक जो पंजाब ने 11 महीने संताप झल्लिया, जो संघर्ष लड़िया, उस तो बाद लाजम हुण जशन ते बंद है, खुशी मनाउणी बनती है। पर किसान जथेबंदियां अजे भी कह रही ने कि जदों तक उन्होंने लिखत दे विच भरोसा नहीं मिलता, संघर्ष जारी रहेगा। पर पंजाबियों का जज्बा ही है, उन्हों का जोश ही है कि वह संघर्ष लड़ते हैं, फिर चाहे किनिया भी कुरबानियां क्यों ना देनिया पैण, कुरबानियां दित्तियां ते अज उसे का नतीजा है कि देश के प्रधानमंत्री ने भी मनिया कि वह कानून वापस लेंदे ने, क्योंकि सरकार नूं लोकां दी गल मननी चाहिए हुंदी है, मननी पैंदी है जदों एक वड्डा तबका जो कह रहा है इनकारी हो रहा उस गल तो जिसनों सरकार कह रही है कि तुहाडे लई चंगे ने। हालांकि उन्होंने ये भी कहा कि असीं समझाउंदे विच नाकामयाब रहे हां, असफल रहे हां, पर किसान ही समझाउण च सफल रहे ने कि जो जंग उन्होंने शुरू की सी, जो लड़ाई उन्होंने शुरू की सी, उस दे विच उह सफल होए ने ते अज किसानां दी ये जित है ते बिल्कुल सरकार उन्हां दे सामने झुकी है ते हुण खुशी नाल वापस आ जाण, यही उम्मीद असीं करदे हां। खुशी जिहड़ी हैगी है ना उह डबल उस वेले हो जांदी जां ਸਾਡਾ ਮਿਊਜ਼ਿਕ ਨਾਲ ਹੁੰਦਾ ਹੈ। ਅਤੇ ਅਮਨ, ਤੁਸੀਂ ਵੀ ਉਸ ਸੰਘਰਸ਼ ਦਾ ਹਿੱਸਾ ਰਹੇ ਹੋ, ਤੁਸੀਂ ਵੀ ਜਾ ਕੇ ਉੱਥੇ ਪਹੁੰਚੇ ਹੋ, ਉੱਥੇ ਵੀ ਕਹਿੰਦੇ ਸਟੇਜ ਲੱਗਦੀ ਹੁੰਦੀ ਸੀ, ਕੁਛ ਸਟੇਜ ਉੱਥੇ ਉੱਥੇ ਗਾਇਆ ਹੋਇਆ ਹੈ, ਉਸ ਮਾਹੌਲ ਦਾ ਕੁਛ ਗੀਤ ਚੇਤੇ ਆਉਂਦਾ? ਜੀ ਬਿਲਕੁਲ, ਮੇਰਾ ਆਪਣਾ ਗੀਤ ਵੀ ਆਇਆ ਸੀਗਾ ਬੋਲੇ ਦਿੱਲੀਓ, ਮੈਂ ਉਦੋਂ ਆਪਣਾ ਛੋਟਾ ਜਿਹਾ ਕੰਟਰੀਬਿਊਟ ਕੀਤਾ ਸੀਗਾ ਕਿਸਾਨੀ ਸੰਘਰਸ਼ ਦੇ ਵਿੱਚ, ਅਤੇ ਉਹਦੇ ਮੈਂ ਬੋਲ ਸੁਣਾ ਸਕਦਾ ਹਾਂ।
ਕਿਧਰੇ ਟਰਾਲੀਆਂ ਦੇ ਵਿੱਚ ਲੱਦ ਲੱਦ ਕੇ ਸਿੱਟਾਂਗੇ ਜ਼ਰੂਰ ਪੈਰ ਰੱਖਿਆ ਹਜੇ ਵੱਟ ਤੇ ਹੋ ਟਰੈਕਟਰ ਟਰਾਲੀਆਂ ਦੇ ਵਿੱਚ ਲੱਦ ਲੱਦ ਕੇ ਸਿੱਟਾਂਗੇ ਜ਼ਰੂਰ ਪੈਰ ਰੱਖਿਆ ਹਜੇ ਵੱਟ ਤੇ ਸਾਡੇ ਧਰਨੇ ਹੀ ਲਾਜ ਤੇਰੀ ਜ਼ਹਿਰ ਦਾ ਸਾਡੇ ਧਰਨੇ ਹੀ ਲਾਜ ਤੇਰੀ ਜ਼ਹਿਰ ਦਾ ਤੂੰ ਜਿਹੜਾ ਬੈਠਾ ਭੋਲੇ ਦਿੱਲੀਓ ਉਹ ਸਾਡੀ ਕੌਮ ਤਾਂ ਲੰਡਨ ਜਾ ਕੇ ਠੋਕਣ ਵਾਲਿਆਂ ਚੋਂ ਤੂੰ ਤਾਂ ਬੋਲੇ ਦਿੱਲੀਓ ਉਹ ਸਾਡੀ ਕੌਮ ਤਾਂ ਲੰਡਨ ਜਾ ਕੇ ਠੋਕਣ ਵਾਲਿਆਂ ਚੋਂ ਤੂੰ ਤਾਂ ਬੋਲੇ ਦਿੱਲੀਓ ਜਦ ਕਿਸਾਨੀ ਸੰਘਰਸ਼ ਦੀ ਗੱਲ ਆਈ ਅਮਨ ਉਸ ਵੇਲੇ ਕਈ ਗਾਇਕਾਂ ਨੇ ਸਾਥ ਦਿੱਤਾ ਹੈ ਨਾ ਉਸ ਵੇਲੇ ਜਦ ਤੁਸੀਂ ਉੱਥੇ ਪਹੁੰਚਦੇ ਸੀ ਤਦ ਕਿਹੋ ਜਿਹਾ ਮਾਹੌਲ ਤੁਹਾਨੂੰ ਲੱਗਦਾ ਸੀਗਾ ਜਦੋਂ ਮੈਂ ਉੱਥੇ ਜਾਂਦਾ ਸੀਗਾ ਆਪਣੇ ਬਜ਼ੁਰਗਾਂ ਨੂੰ ਦੇਖ ਕੇ ਅੰਦਰ ਖੂਨ ਉਬਾਲੇ ਜ਼ਰੂਰ ਮਾਰਦਾ ਸੀਗਾ ਵੀ ਕਿਸਾਨ ਅੰਨਦਾਤਾ ਜੋ ਉਹਦੇ ਨਾਲ ਇੰਨਾ ਮਾੜਾ ਹੱਲ ਕੀਤਾ ਜਾ ਰਿਹਾ ਬਟ ਕਿਉਂ ਉਹ ਇੱਕ ਸਵਾਲ ਪੈਦਾ ਹੁੰਦਾ ਸੀਗਾ ਵੀ ਸਰ ਅੱਜ ਬਹੁਤ ਖੁਸ਼ੀ ਹੈ ਜਦੋਂ ਅਸੀਂ ਆਪਣਾ ਇੰਟਰਵਿਊ ਸਵੇਰੇ ਦੇਖਿਆ ਜਦੋਂ ਮਤਲਬ ਕਿ ਟੀ ਵੀ 'ਤੇ ਦੇਖਿਆ ਮੈਂ ਵੀ ਮੋਦੀ ਜੀ ਵੱਲੋਂ ਐਲਾਨ ਕਰ ਦਿੱਤਾ ਗਿਆ ਵੀ ਆਪਣੇ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਵੀ ਉਹ ਵਾਪਸ ਲਿੱਤੇ ਜਾਣਗੇ ਅਤੇ ਉਹਨੂੰ ਦੇਖ ਕੇ ਇੱਕ ਅੰਦਰ ਚਾਹ ਜਿਹਾ ਪੈਦਾ ਹੋ ਗਿਆ ਵੀ ਚਲੋ ਚਾਹ ਚਾਹ ਦੇ ਵਿੱਚ ਕਿਹੜਾ ਗਾਣਾ ਹੈ ਜਿਹੜਾ ਸਭ ਤੋਂ ਜ਼ਿਆਦਾ ਜਦ ਅਮਨ ਨੂੰ ਚਾਹ ਚੜ੍ਹਦਾ ਆ ਉਸ ਵੇਲੇ ਕਿਹੜਾ ਗਾਣਾ ਗਾਉਂਦਾ ਆ ਜੀ ਬਿਲਕੁਲ ਬਿਲਕੁਲ ਉਦੋਂ ਗਾਣੇ ਦੀ ਤਾਂ ਤਦਾਰ ਹੀ ਖਤਮ ਹੋ ਜਾਂਦੀ ਜਦੋਂ ਜਦੋਂ ਖੁਸ਼ੀ ਹੁੰਦੀ ਨਾ ਅੰਦਰ ਬਹੁਤ ਕਾਫੀ ਗਾਣੇ ਅੰਦਰ ਆ ਜਾਂਦੇ ਆ ਅਤੇ ਉਹਨਾਂ ਨੂੰ ਲੈ ਕੇ ਹੋਏ ਗੱਲ ਤਾਂ ਹਰ ਕੋਈ ਹੀ ਜਾਣਦਾ ਏ ਹੋ ਮੇਲਾ ਮੇਲੀਆਂ ਦਾ ਯਾਰਾਂ ਬੇਲੀਆਂ ਦਾ ਹੋ ਰਾਂਝਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਕ ਸਹੇਲੀਆਂ ਦਾ ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ ਸਭ ਸੱਜਣ ਸੱਜਣੀਆਂ ਵੇ ਸੋਹਣਿਆਂ ਫਿਰਨ ਕੰਗਣੀਆਂ ਪਾ ਕੇ ਉਹ ਚੱਲ ਆਪਾਂ ਵੀ ਚੱਲੀਏ ਵੇ ਉਹ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਕਾਦੀ ਚੋਰੀ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਖੂਬ ਮੇਲਿਆਂ ਤੇ ਜਾਣਗੇ ਖੁਸ਼ੀਆਂ ਮਨਾਉਣਗੇ ਭੰਗੜੇ ਪਾਉਣਗੇ ਅਤੇ ਉਸ ਤੋਂ ਬਾਅਦ ਜੋ ਆਪਾਂ ਲਗਾਤਾਰ ਜਿਵੇਂ ਕਹਿ ਰਹੇ ਹਾਂ ਕਿ ਹੁਣ ਧਰਨੇ ਤੇ ਨਹੀਂ ਜਾਣਾ ਪਏਗਾ ਸੈਲੀਬ੍ਰੇਸ਼ਨ ਹੋਏਗਾ ਤੇ ਇਹ ਸੈਲੀਬ੍ਰੇਸ਼ਨ ਅਸੀਂ ਜਾਰੀ ਰੱਖਾਂਗੇ ਤੇ ਇੱਕ ਨਿੱਕੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ ਬ੍ਰੇਕ ਦੇ ਉਸ ਪਾਰ ਵੀ ਇਹ ਜਿਹੜਾ ਮਿਊਜ਼ਿਕ ਹੈ ਇਹ ਤੁਹਾਡੇ ਲਈ ਜਾਰੀ ਰਹੇਗਾ ਅਮਨ ਦਰਾਜ ਸਾਡੇ ਨਾਲ ਮੌਜੂਦ ਨੇ ABP ਸਾਂਝਾ ਦੇ ਵੇੜੇ ਉੱਤੇ ਅੱਜ ਕਿਸਾਨਾਂ ਦਾ ਸੈਲੀਬ੍ਰੇਸ਼ਨ ਜਾਰੀ ਹੈ ਗੁਰਪੁਰਬ ਦੇ ਵੱਡੇ ਦਿਹਾੜੇ ਤੇ ਜੋ ਗੁੱਡ ਨਿਊਜ਼ ਸਾਨੂੰ ਮਿਲੀ ਹੈ ਨਾ ਉਸ ਦਾ ਸੈਲੀਬ੍ਰੇਸ਼ਨ ਇੱਥੇ ਜਾਰੀ ਰਹੇਗਾ ਰੁਕਦੇ ਹਾਂ ਨਿੱਕੇ ਜਿਹੇ ਬ੍ਰੇਕ ਲਈ ਹਾਜ਼ਰ ਹਾਂ ਜੀ ਬ੍ਰੇਕ ਤੋਂ ਬਾਅਦ ਵੇਖ ਰਹੇ ਹੋ ABP ਸਾਂਝਾ ਇੱਕ ਵੱਡਾ ਦਿਹਾੜਾ ਹੈ ਅੱਜ ਜਿਸ ਨੂੰ ਅਸੀਂ ਦਿਲ ਤੋਂ ਸੈਲੀਬ੍ਰੇਟ ਕਰ ਰਹੇ ਹਾਂ ਅਤੇ ਇਹ ਨਾ ਸੈਲੀਬ੍ਰੇਸ਼ਨ ਬਣਦਾ ਵੀ ਹੈ ਕਿਉਂਕਿ ਇੱਕ ਪਾਸੇ ਗੁਰਪੁਰਬ ਦਾ ਦਿਨ ਅਤੇ ਉਸ ਪਾਸੇ ਜਿਹੜਾ ਦੂਜਾ ਇੱਕ ਐਲਾਨ ਸਵੇਰੇ ਹੋਇਆ ਕਿ ਕਿਸਾਨੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਲੈਣ ਦਾ ਐਲਾਨ ਹੋਇਆ ਅਤੇ ਉਸਦੇ ਉੱਤੇ ਬਹੁਤ ਵੱਡੀ ਜਿਹੜੀ ਕਹਿ ਸਕਦੇ ਹਾਂ ਕਿ ਸਪੋਰਟ ਮਿਲ ਗਿਆ ਹੈ ਨਾ ਅਤੇ ਇਸ ਜਿਹੜਾ ਅੱਜ ਸਵੇਰੇ ਮੈਂ ਕਹਿ ਸਕਦਾ ਕਿ ਚਰਨ ਸਵੇਰ ਤੋਂ ਹੀ ਜਿਹੜੀ ਖੁਸ਼ੀ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ ਜਿੱਦਾਂ ਜਿੱਦਾਂ ਦਿਨ ਅੱਗੇ ਵੱਧ ਰਿਹਾ ਅਤੇ ਅੱਜ ਇੱਕ ਗੁਰਪੁਰਬ ਦਾ ਦਿਹਾੜਾ ਅਤੇ ਇਸ ਤੋਂ ਵੱਡਾ ਤਾਂ ਮੈਂ ਕਹਿ ਸਕਦਾ ਕਿ ਕੋਈ ਤੋਹਫਾ ਨਹੀਂ ਹੋ ਸਕਦਾ ਅਤੇ ਤੁਹਾਡਾ ਦਿਨ ਕਿਵੇਂ ਸ਼ੁਰੂ ਹੋਇਆ ਅਤੇ ਗੁਰਪੁਰਬ ਦੀ ਕਿੰਨੀ ਇੱਕ ਅੱਜ ਚਾਰ ਡਬਲ ਹੋਇਆ ਬਿਲਕੁਲ ਕਿਉਂਕਿ ਪ੍ਰਕਾਸ਼ ਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਸਵੇਰ ਤੋਂ ਹੀ ਜਿਹੜੀ ਖੁਸ਼ੀ ਸੀ ਆਸਥਾ ਦਾ ਜਿਹੜਾ ਰੰਗ ਸੀ ਉਹ ਦੇਖਣ ਨੂੰ ਮਿਲ ਰਿਹਾ ਪਰ ਖੁਸ਼ੀ ਉਦੋਂ ਦੁੱਗਣੀ ਹੋ ਗਈ ਜਦੋਂ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਆਪਾਂ ਇਹ ਵੀ ਕਹਿ ਸਕਦੇ ਕਿ ਅਜੇ ਲਾਂਘਾ ਖੁੱਲ੍ਹੇ ਨੂੰ ਵੀ ਦੋ ਦਿਨ ਹੋਏ ਨੇ ਲਾਂਘਾ ਖੁੱਲ੍ਹ ਗਿਆ ਉਹ ਵੀ ਇੱਕ ਵੱਡੀ ਖਬਰ ਸੀ ਯਾਨੀ ਕਿ ਪੰਜਾਬੀਆਂ ਦੇ ਲਈ ਬੈਕ ਟੂ ਬੈਕ ਹੈ ਜਿਹੜੀ ਉਹ ਖੁਸ਼ੀ ਦੀਆਂ ਖਬਰਾਂ ਆ ਰਹੀਆਂ ਨੇ ਗੁਰਪੁਰਬ ਦਾ ਦਿਨ ਹੈ ਉਸ ਤੋਂ ਬਾਅਦ ਖੇਤੀ ਕਾਨੂੰਨ ਰੱਦ ਹੋ ਗਏ ਨੇ ਫਿਰ ਲਾਂਘਾ ਵੀ ਖੁੱਲ੍ਹ ਗਿਆ ਯਾਨੀ ਕਿ ਹੁਣ ਜਿਹੜੇ ਆਪਣੇ ਬੇਰੰਗ ਹੋ ਗਏ ਸੀਗੇ ਜਿਹੜੇ ਦਿਨ ਉਹ ਵਾਪਸ ਰੰਗ ਪਰਤ ਰਹੇ ਨੇ ਬਿਲਕੁਲ ਬਿਲਕੁਲ ਔਰ ਅਤੇ ਭਾਅ ਜੀ ਇੱਕ ਚੀਜ਼ ਤਾਂ ਮੈਂ ਕਹਿ ਸਕਦਾ ਅਮਨ ਵੀਰੇ ਅੱਜ ਜਿਹੜੇ ਤੁਸੀਂ ਗਾਣਿਆਂ ਨਾਲ ਸ਼ੁਰੂਆਤ ਕੀਤੀ ਕਿਤੇ ਨਾ ਕਿਤੇ ਬਹੁਤ ਵੱਡਾ ਸੈਲੀਬ੍ਰੇਸ਼ਨ ਸਾਨੂੰ ਮਿਲਿਆ ਅਤੇ ਨਾਲ ਹੀ ਜਦ ਬਾਬੇ ਨਾਨਕ ਦੀ ਗੱਲ ਆਉਂਦੀ ਹੈ ਨਾ ਅਤੇ ਉਸ ਵੇਲੇ ਜੋ ਮਾਹੌਲ ਬਣਦਾ ਆ ਠੀਕ ਹੈ ਕਿਉਂਕਿ ਉਹ ਕਹਿੰਦੇ ਨਾ ਇੱਕ ਐਸੇ ਉਹ ਨੇ ਜਿਹੜੀ ਸਾਨੂੰ ਸ਼ਕਤੀ ਪ੍ਰਦਾਨ ਕਰਦੇ ਉਹਨਾਂ ਲਈ ਅੱਜ ਕੀ ਅੱਜ ਗਾ ਸਕਦੇ ਹੋ ਮੇਰੇ ਦਿਲ 'ਚ ਦੋ ਕੁ ਬੋਲ ਉੱਠ ਰਹੇ ਨੇ ਅਤੇ ਮੈਂ ਉਹੀ ਗਾਣਾ ਚਾਹਾਂਗਾ
ਉਹ ਜਬਰ ਜ਼ੁਲਮ ਦੀ ਹੀ ਜ਼ਾਲਿਮਾਂ ਨੇ ਹੱਦ ਮਕਾਈ ਹੋਏ ਪਿਆਸੇ ਖੂਨ ਦੇ ਬਈ ਪਾਈ ਪਾਈ ਉਹ ਕੀਤੀ ਲਤ ਫਰੰਗੀਆਂ ਕੀ ਵਰਤਿਆ ਪਾਣਾ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਸਾਥੋਂ ਬਾਬਾ ਖੋਲਿਆ ਤੇਰਾ ਨਨਕਾਣਾ ਉਹ ਸਤਿਗੁਰ ਨਾਨਕ ਆ ਜਾ ਸਤਿਗੁਰ ਨਾਨਕ ਆ ਜਾ ਸੰਗਤ ਪਈ ਪੁਕਾਰਦੀ ਉਹ ਤੇਰੇ ਹੱਥ ਵਿੱਚ ਕੂੰਜੀ ਉਹ ਦਾਤਾ ਸਾਰੇ ਸੰਸਾਰ ਦੀ ਵੈਸੇ ਤੁਹਾਡੇ ਗੀਤ ਜਿਹੜੇ ਨੇ ਤੁਹਾਡੀ ਗਾਇਕੀ ਜਿਹੜੀ ਹੈ ਉਹ ਸਿੱਧੀ ਤਾਰ ਜ਼ਰੂਰ ਜੋੜਦੀ ਹੈ ਅਤੇ ਕੁਝ ਐਸੇ ਗੀਤਾਂ ਦੀ ਮੈਂ ਗੱਲ ਕਰਾਂ ਜਿਹੜੇ ਤੁਸੀਂ ਅਕਸਰ ਕਿਉਂਕਿ ਮੇਲੇ ਲੱਗਦੇ ਨੇ ਮੇਲਿਆਂ ਵਿੱਚ ਫੋਕ ਬਹੁਤ ਗਾਇਆ ਜਾਂਦਾ ਹੈ ਅਤੇ ਅੱਜ ਵੀ ਕਹਿੰਦੇ ਨਾ ਲਾਈਕ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ ਪੰਜਾਬ ਦਾ ਜਿਹੜਾ ਏਕਾ ਹੈ ਉਹਦੇ ਸਿਰ 'ਤੇ ਹੀ ਅੱਜ ਕਹਿ ਸਕਦੇ ਹਾਂ ਕਿ ਜਿਹੜੇ ਕਿਸਾਨੀ ਸੰਘਰਸ਼ ਦਾ ਜਿਹੜਾ ਉਹ ਆਪਾਂ ਕਹਿ ਸਕਦੇ ਜਿਹੜਾ ਸੰਘਰਸ਼ ਹੈ ਉਹ ਇੱਕ ਸਿਰੇ ਪਹੁੰਚਿਆ ਹੈਗਾ ਹੈ ਨਾ ਉਹਨੂੰ ਇੱਕ ਜਿਹੜਾ ਅੱਜ ਐਲਾਨ ਹੋਇਆ ਉਸ ਤੋਂ ਬਾਅਦ ਅਤੇ ਜਦ ਖਾਸ ਤੌਰ 'ਤੇ ਜਦ ਆਪਾਂ ਕਿਤੇ ਮੇਲਿਆਂ ਜਾਂਦੇ ਹਾਂ ਕਿਹੜੇ ਗੀਤ ਨੇ ਜਿਹੜੇ ਫੋਕ ਦੇ ਤੁਸੀਂ ਹਮੇਸ਼ਾ ਗਾਉਂਦੇ ਹੋ ਮੈਂ ਅਕਸਰ ਮਿੱਟੀ ਦਾ ਬਾਵਾ ਅਤੇ ਜੈਮਲ ਫਤਿਹ ਜ਼ਰੂਰ ਗਾਉਂਦਾ ਹੁੰਦਾ ਹਾਂਜੀ ਕਿਉਂਕਿ ਉਹ ਪੰਜਾਬ ਦਾ ਅਸਲ ਲੋਕ ਰੰਗ ਹੈਗਾ ਕਿਉਂਕਿ ਹਰ ਕੋਈ ਨਹੀਂ ਗਾ ਪਾਉਂਦਾ ਬਟ ਉਹ ਅਸਲ ਖੁਰਾਕ ਆਪਣੀ ਪੰਜਾਬੀ ਗਾਇਕੀ ਦੀ ਅਤੇ ਉਹਦਾ ਵੀ ਸੁਣਾ ਸਕਦਾ ਪਲੀਜ਼ ਅਤੇ ਅੱਜ ਮਿੱਟੀ ਦਾ ਬਾਵਾ ਹੈ ਨਾ ਅਤੇ ਇੱਕ ਫੋਕ ਦੇ ਰੰਗ 'ਚ ਬਹੁਤ ਇੱਕ ਬਹੁਤ ਇੰਪੋਰਟੈਂਟ ਗੀਤ ਹੈ ਮੰਨਿਆ ਜਾਂਦਾ ਬਿਲਕੁਲ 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 ਇਸੇ ਗੀਤ ਨੇ ਰਣਜੀਤ ਬਾਵੇ ਵੀਰ ਨੂੰ ਇੱਕ ਪਹਿਚਾਣ ਦਿੱਤੀ ਸੀਗੀ ਅਤੇ ਉਹੀ ਗੀਤ ਮੈਂ ਅੱਜ ਸੁਣਾਵਾਂਗਾ ਕਹਿ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਹੇਕ ਲਈ ਤੁਹਾਨੂੰ ਉਹ ਮੌਕਾ ਯਾਦ ਹੈ ਜਦ ਤੁਸੀਂ ਪਹਿਲੀ ਵਾਰੀ ਮਿੱਟੀ ਦਾ ਬਾਵਾ ਸਟੇਜ 'ਤੇ ਗਾਇਆ ਜੀ ਬਿਲਕੁਲ ਬਿਲਕੁਲ ਮੈਂ ਸਭ ਤੋਂ ਪਹਿਲੇ ਮੁਹੰਮਦ ਇਰਸ਼ਾਦ ਜੀ ਨੇ ਆਵਾਜ਼ ਪੰਜਾਬ ਸੀਜ਼ਨ ਫਸਟ 'ਚ ਗਾਇਆ ਸੀਗਾ ਅਤੇ ਮੈਨੂੰ ਉਦੋਂ ਬਹੁਤ ਹੀ ਪਸੰਦ ਆਇਆ ਸੀਗਾ ਇੱਕ ਰੂਹ ਨੂੰ ਖਿੱਚਦਾ ਨਾ ਜਿਹੜਾ ਗੀਤ ਉਹ ਲੱਗਾ ਸੀਗਾ ਅਤੇ ਮੈਂ ਉਸ ਤੋਂ ਬਾਅਦ ਉੱਠ ਕੇ ਖੁਦ ਗਾਉਣ ਲੱਗ ਗਿਆ ਸੀਗਾ ਮੈਂ ਹੇਕ ਦੀ ਪ੍ਰੈਕਟਿਸ ਕਰਨ ਲੱਗ ਗਿਆ ਉਦੋਂ ਹੀ ਅਤੇ ਮੈਂ ਉਦੋਂ ਤੋਂ ਹੀ ਮੇਰਾ ਪਸੰਦੀਦਾਰ ਗੀਤ ਹੈਗਾ ਅਤੇ ਮੈਂ ਗਾਣਾ ਜ਼ਰੂਰ ਹਾਂ ਜੀ ਬਿਲਕੁਲ ਅੱਜ ਜਿਸ ਤਰ੍ਹਾਂ ਨਾਲ ਸਵੇਰੇ ਜਦ ਇਹ ਖਬਰ ਆਈ ਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ ਉਹ ਸਿਰੇ ਚੜ੍ਹਨ ਲੱਗਾ ਆ ਅਤੇ ਉਸ ਵੇਲੇ ਕਿਹੋ ਜਿਹਾ ਮਾਹੌਲ ਬਣਿਆ ਉਸ ਦੇ ਬਾਰੇ ਜਾਣਨਾ ਚਾਹੁੰਗਾ ਜਦ ਘਰੇ ਕੀ ਗੱਲ ਹੋਈ ਪਿੰਡ 'ਚ ਕੀ ਗੱਲ ਸਭ ਤੋਂ ਪਹਿਲੇ ਮੈਂ ਜਦੋਂ ਸਵੇਰੇ ਉੱਠ ਕੇ ਆਪਣਾ ਫੋਨ ਹੀ ਦੇਖਿਆ ਸੀਗਾ ਅਤੇ ਮੈਂ ਜਦੋਂ ਖਬਰ ਦੇਖੀ ਵੀ ਤਿੰਨੇ ਕਾਨੂੰਨ ਵਾਪਸ ਲਿੱਤੇ ਗਏ ਮੈਂ ਸ਼ੋਰ ਨਹੀਂ ਸੀ ਹੋਇਆ ਪਹਿਲੇ ਮੈਂ ਭੱਜ ਕੇ ਕਹਿ ਲਿਆ ਪਹਿਲੇ ਟੀ ਵੀ ਦੇਖਿਆ ਟੀ ਵੀ 'ਤੇ ਜਦੋਂ ਨਿਊਜ਼ ਦੇਖੀ ਅਤੇ ਖੁਸ਼ੀ ਦਾ ਕੋਈ ਇਜ਼ਹਾਰ ਹੀ ਨਹੀਂ ਕਰ ਸਕਦੇ ਵੀ ਕਿੰਨੀ ਕੁ ਖੁਸ਼ੀ ਹੋਈ ਹੋਈ ਸੀਗੀ ਅੱਜ ਅਤੇ ਸਾਰੇ ਪਰਿਵਾਰ ਵੀ ਮੰਮਾ ਪਾਪਾ ਵੀ ਇਵਨ ਕੇ ਬੋਲ ਰਹੇ ਸੀਗੇ ਕਹਿ ਰਹੇ ਵੀ ਇਹ ਸਭ ਤੋਂ ਵੱਡੀ ਅੱਜ ਦੀ ਨਿਊਜ਼ ਹੈ ਉੱਤੋਂ ਗੁਰਪੁਰਬ ਸਾਹਿਬ ਅਤੇ ਅੱਜ ਨਾਲ ਹੀ ਕਿਸਾਨਾਂ ਦੇ ਹੱਕ 'ਚ ਜੋ ਫੈਸਲਾ ਦਿੱਤਾ ਗਿਆ ਦਿਨ ਦੁੱਗਣੀ ਰਾਤ ਚੁੱਗਣੀ ਕੰਮ ਹੋ ਗਿਆ ਸੀਗਾ ਬਿਲਕੁਲ ਹਾਂਜੀ ਕਿਸਾਨਾਂ ਨੂੰ ਸਮਰਪਿਤ ਕੋਈ ਗੀਤ ਚੇਤੇ ਆਉਂਦਾ ਆ ਲਾਈਕ ਇਸ ਟਾਈਮ ਦੇ ਵਿੱਚ ਵੀ ਤੁਹਾਡਾ ਵੀ ਗੀਤ ਆਇਆ ਅਤੇ ਕਈ ਹੋਰ ਗੀਤ ਆਏ ਕੋਈ ਐਸਾ ਗੀਤ ਜਿਹੜਾ ਤੁਹਾਡੇ ਦਿਲ ਨੂੰ ਬਹੁਤ ਛੂਹਿਆ ਹੋਵੇ ਅਤੇ ਜਿਸ ਦੇ ਨਾਲ ਤੁਹਾਨੂੰ ਲੱਗੇ ਕਿ ਹਾਂ ਯਾਰ ਕਿ ਉਹ ਗੀਤ ਜਿਹੜਾ ਜੀ ਬਿਲਕੁਲ ਕੰਵਰ ਗਰੇਵਾਲ ਵੀਰੇ ਦਾ ਗੀਤ ਆਇਆ ਸੀਗਾ
पर फसलां दे फैसले किसान करूगा, पर फसलां दे फैसले किसान करूगा। ਉਹ ਗੀਤ ਮਤਲਬ ਕਿ ਬਹੁਤ ਦਿਲ ਛੂ ਜਾਂਦਾ ਸੀਗਾ। ਤੇ ਹੋਰ ਕਿਹੜਾ ਗੀਤ ਹੈਗਾ ਕਿਸਾਨੀ ਨਾਲ ਜੁੜਿਆ ਜਿਹੜਾ ਤੁਸੀਂ ਸੁਣਿਆ ਜਾਂ ਤੁਹਾਨੂੰ ਪਸੰਦ ਆ, ਕਿਉਂਕਿ ਤੁਸੀਂ ਆਪ ਹੀ ਗੀਤ ਲਿਖੇ? ਜੀ ਬਿਲਕੁਲ, ਮੈਨੂੰ ਈਵਨ ਕਿ ਸਾਰੇ ਗੀਤ ਹੀ ਕਿਸਾਨੀ ਸੰਘਰਸ਼ ਨੂੰ, ਜਿਹਨਾਂ ਨੇ ਵੀ ਕਿਤੇ ਕਿਸਾਨ ਐਂਥਮ ਆਇਆ ਸੀਗਾ ਉਹ ਵੀ ਬਹੁਤ ਸੋਹਣਾ ਸੀਗਾ, ਬਟ ਦਾਇਰਾ ਨਹੀਂ ਰਹਿੰਦਾ ਉਹਦਾ ਜਦੋਂ ਆਪਾਂ ਗਾਣੇ ਸੁਣਨ ਲੱਗ ਜਾਂਦੇ ਹਾਂ, ਕਿਉਂਕਿ ਸੰਘਰਸ਼ ਹੀ ਇੰਨਾ ਲੰਬਾ ਚੱਲਿਆ ਸੀਗਾ ਅਤੇ ਕਾਫੀ ਗੀਤ ਸੀਗੇ ਅਤੇ ਮੌਕੇ ਤੇ ਕਈ ਵਾਰ ਨਹੀਂ ਵੀ ਯਾਦ ਆਉਂਦੇ ਹਨ। ਅੱਜ ਸੈਲੀਬ੍ਰੇਸ਼ਨ ਦੀ ਜਦ ਗੱਲ ਆਉਂਦੀ ਹੈ ਸਟੇਜ ਤੇ, ਜਿਹੜਾ ਤੁਸੀਂ ਗੀਤ ਗਾਉਂਦੇ ਹੋ ਜੈਮਲ ਫਤਿਹ ਤਾਂ ਅਸੀਂ ਤੁਹਾਡੇ ਤੋਂ ਜ਼ਰੂਰ ਸੁਣਾਂਗੇ, ਲੇਕਿਨ ਹੋਰ ਕਿਹੜਾ ਗੀਤ ਹੈ ਜਿਹੜਾ ਤੁਸੀਂ ਹਮੇਸ਼ਾ ਗਾਉਂਦੇ ਹੋ ਜਿਹੜਾ ਸਭ ਨੂੰ ਸੈਲੀਬ੍ਰੇਸ਼ਨ ਮੂਡ 'ਚ ਲੈ ਜਾ? ਸੈਲੀਬ੍ਰੇਸ਼ਨ ਮੂਡ 'ਚ ਜਿਵੇਂ ਵਿਆਹ ਸ਼ਾਦੀ ਹੁੰਦੇ ਉੱਥੇ ਹੀ ਜ਼ਿਆਦਾਤਰ ਗਾਈ ਦਿੰਦੇ ਹਨ ਜੀ। ਹਾਂਜੀ, ਗਾਣੇ ਕਾਫੀ ਆ ਜਾਂਦੇ ਨੇ, ਮਤਲਬ ਕਿ ਜਿਵੇਂ ਕਿ ਬੋਲੀਆਂ ਆ ਜਾਂਦੀਆਂ ਨੇ ਹੈ ਨਾ। ਐਵੇਂ ਕਾਤੋਂ ਲੜਦੀ ਸੋਹਣੀਏ ਤੈਨੂੰ ਸਰਗ ਦਿਖਾ ਦੂੰ, ਬਈ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਹੋ ਨੱਕ ਨੂੰ ਕੋਕਾ ਕੰਨਾਂ ਨੂੰ ਵਾਲੀਆਂ, ਝਾਂਜਰ ਵੀ ਕਢਵਾ ਦੂੰ, ਬਈ ਜੁੱਤੀ ਤਿੱਲੇਦਾਰ ਕੱਢਮੀ, ਹੋ ਜੁੱਤੀ ਤਿੱਲੇਦਾਰ ਕੱਢਮੀ ਮੁਕਤਸਰ ਤੋਂ ਮੰਗਵਾ ਦੂੰ, ਬਈ ਟੈਰਾਲੀਨ ਦਾ ਸੂਟ ਸਿਲਾ ਕੇ, ਹੋ ਟੈਰਾਲੀਨ ਦਾ ਸੂਟ ਸਿਲਾ ਕੇ ਤੈਨੂੰ ਭਰੀ ਬਣਾ ਦੂੰ, ਅੱਜ ਤੋਂ ਚੌਥੇ ਨੂੰ ਤੇਰਾ ਲੰਬਾ ਲਾ ਦੂੰ, ਅੱਜ ਤੋਂ ਚੌਥੇ ਨੂੰ ਤੇਰਾ ਲੰਬਾ ਲਾ ਦੂੰ, ਅੱਜ ਤੋਂ ਚੌਥੇ ਨੂੰ। ਕਿਸਾਨਾਂ ਦਾ ਲੰਬਾ ਤਾਂ ਲੱਥ ਗਿਆ ਆ ਹੁਣ, ਤੇ ਹੋਰ ਕਿਹੜੇ ਉਹ ਬੋਲੀ ਕਿਹੜੀ ਹੋਰ ਫੇਵਰੇਟ ਆ? ਬੋਲੀਆਂ ਤਾਂ ਮੈਂ ਕਹਿੰਦਾ ਬਹੁਤ ਸਾਰੀਆਂ ਹੋਣਗੀਆਂ। ਬਿਲਕੁਲ, ਬੋਲੀਆਂ ਬਹੁਤ ਹੈਗੀਆਂ ਨੇ। ਹੋ ਪੇਸ਼ੀ ਪਊਗੀ ਸ਼ਹਿਰ ਪਟਿਆਲੇ, ਸੀਟੀਆਂ ਨਾ ਮਾਰ ਮੁੰਡਿਆ, ਹੋ ਪੱਟੇ ਜਾਣਗੇ ਕੈਂਠਿਆਂ ਵਾਲੇ, ਹੋ ਬਿੱਲੋ ਤੇਰੀ ਤੋਰ ਵੇਖ ਕੇ। ਇੱਕ ਜਿਹੜਾ ਫੋਕ ਦਾ ਰੰਗ ਜਿਹੜਾ ਤੁਸੀਂ ਜੈਮਲ ਫਤਿਹ ਰਾਹੀਂ ਪੇਸ਼ ਕਰਦੇ ਹੋ, ਉਹ ਤਾਂ ਮੈਂ ਕਹਿ ਸਕਦਾ ਬੜੀ ਤਾਰੀਫ ਉਸ ਨੂੰ ਸਟੇਜ ਤੇ ਮਿਲਦੀ ਹੈ। ਕਈ ਇੰਟਰਨੈਸ਼ਨਲ ਸਟੇਜ ਤੇ ਤੁਸੀਂ ਪਰਫਾਰਮ ਕੀਤਾ? ਜੀ ਬਿਲਕੁਲ, ਮੈਂ ਰਸ਼ੀਆ ਵੀ ਸ਼ੋਅ ਲਗਾ ਕੇ ਆਇਆ ਤੇ ਚੈੱਕ ਰਿਪਬਲਿਕ ਵੀ ਲਗਾ ਕੇ ਆਇਆ। ਫਿਰ ਉਹ ਹੋ ਜਵੇ? ਜੀ ਬਿਲਕੁਲ ਬਿਲਕੁਲ, ਜਿਹੜਾ ਬਣੇਗਾ ਮੈਂ ਸਾਰਿਆਂ ਨੂੰ ਕਹਿ ਸਕਦਾ ਕਿ ਬਹੁਤ ਕਮਾਲ ਦਾ ਗਾਉਂਦੇ ਨੇ ਉਹ। ਜੀ ਬਿਲਕੁਲ ਬਿਲਕੁਲ। ਕਿੱਸਾ ਹੈਗਾ ਪੂਰਾ, 6-7 ਮਿੰਟ ਲਗਾਤਾਰ ਚੱਲਦਾ। ਹਾਂਜੀ ਬਿਲਕੁਲ। ਤੇ ਇਹ ਕਿੱਸਾ ਤਾਂ ਹੋ ਗਿਆ, ਤੇ ਹੁਣ ਜ਼ਿੰਦਗੀ ਦੇ ਕਿੱਸਿਆਂ ਦੇ ਵਿੱਚ ਅੱਜ ਬਹੁਤ ਵੱਡਾ ਸੈਲੀਬ੍ਰੇਸ਼ਨ ਹੈਗਾ ਆ, ਤੇ ਵੈਸੇ ਤੁਹਾਡੀ ਕੀ ਯਾਦ ਹੈਗੀ ਹੈ ਕਿ ਮੇਲਿਆਂ 'ਚ ਜਾਣਾ ਜਾਂ ਕੀ ਹੈ ਗੁਰਪੁਰਬ ਦੇ ਮੌਕੇ 'ਤੇ ਕਿਹੋ ਜਿਹਾ ਤੁਹਾਡਾ ਸਮਾਂ ਰਹਿੰਦਾ ਹੁੰਦਾ ਅਕਸਰ? ਅਕਸਰ ਮੇਰਾ ਗੁਰਪੁਰਬ 'ਤੇ ਮੈਂ ਗੁਰੂ ਘਰ ਹੀ ਹੁੰਦਾ, ਮੈਂ ਉੱਥੇ ਹੀ ਸੇਵਾ ਕਰਾਉਂਦਾ ਜ਼ਿਆਦਾਤਰ। ਹਾਂਜੀ, ਅਤੇ ਅੱਜ ਗੁਰੂ ਘਰ ਹੋ ਆਏ? ਹਾਂਜੀ, ਮੈਂ ਸਵੇਰੇ ਜਾਇਆ, ਬਟ ਇੱਥੋਂ ਜਾ ਕੇ ਹੁਣ ਫਿਰ ਮੈਂ ਸੇਵਾ 'ਤੇ ਹੀ ਜਾਣਾਗਾ ਜੀ। ਬਿਲਕੁਲ ਜੀ ਬਿਲਕੁਲ, ਅਤੇ ਅੱਜ ਤੁਹਾਡੇ ਨਾਲ ਵੀ ਗੱਲਬਾਤ ਕਰਕੇ ਬਹੁਤ ਚੰਗਾ ਲੱਗਾ, ਅਤੇ ਮੈਨੂੰ ਲੱਗ ਰਿਹਾ ਕਿ ਹਜੇ ਮਿਊਜ਼ਿਕ ਹੋਰ ਚੱਲਣਾ ਚਾਹੀਦਾ। ਕੀ ਸੁਣਾਉਣ ਦਾ ਮਨ ਕਰ ਰਿਹਾ, ਕਿਉਂਕਿ ਮੈਨੂੰ ਤੁਹਾਡੀ ਆਵਾਜ਼ ਸੁਣ ਕੇ ਲੱਗਦਾ ਕਿ ਥੋੜ੍ਹਾ ਟਾਈਮ ਹੋਰ ਹੋ ਜਾਵੇ? ਨਹੀਂ, ਮੇਰਾ ਆਪਦਾ ਗੀਤ ਆਇਆ ਸੀਗਾ ਇਸ ਮੌਕੇ 'ਤੇ, ਟੁੱਕਦਾ ਵੀ ਆ, ਅਤੇ ਮੇਰੇ ਗੀਤ ਆਇਆ ਸੀਗਾ ਦਾਗ। ਹੋ ਅਜੇ ਤੱਕ ਦਾਗ ਲੱਗਣੇ ਨਾ ਦਿੱਤਾ ਪੱਗ ਨੂੰ, ਰੱਖਿਆ ਏ ਦੂਰ ਮੇਲੇ ਪਾਣੀਆਂ ਦੀ ਝੱਗ ਨੂੰ। ਹੋ ਇੱਕ ਗੱਲ ਸਾਫ਼ ਹੈ ਨੀ ਮਿੱਤਰਾਂ ਦਾ ਰਾਜ ਹੈ ਨੀ ਦਿੰਦੀ ਆ ਮਸਾਲ ਸਰਦਾਰੀ ਸਾਡੀ ਜੱਗ ਨੂੰ। ਹੋ ਪੈਸਾ ਤੇ ਹੁਸਨ ਵੇਖ ਬਦਲੇ ਗਰੋਪਨਾ, ਰਾਤਾਂ ਨਾਲ ਬਣਦੀ ਆ ਘੱਟ ਬਣੇ ਤੋਪਨਾ, ਓਦਾਂ ਤਾਂ ਸੁਭਾਸ
ਸਾਡਾ ਫਕੀਰਾਂ ਦੇ ਹਣ ਦਾ ਕਰੇ ਜੇ ਨਜਾਇਜ਼ ਕੋਈ ਰਹਿੰਦੇ ਫਿਰ ਚੁੱਪ ਨਾ ਉਹ ਅੱਖ ਦੱਬੇ ਚੋਰ ਠੱਗ ਨੂੰ ਵਾਇਰਸਾਂ ਦੇ ਬੱਗ ਨੂੰ ਦੂਰ ਤੋਂ ਹੀ ਮੋੜ ਦਿੰਦੇ ਪੇਡੂਆਂ ਦੇ ਵੱਗ ਨੂੰ ਅਜੇ ਤੱਕ ਦਾਗ ਲੱਗਣੇ ਨਾ ਦਿੱਤਾ ਪੱਗ ਨੂੰ ਰੱਖਿਆ ਏ ਦੂਰ ਮੈਲੇ ਪਾਣੀਆਂ ਦੀ ਝੱਗ ਨੂੰ वैसे चरण जो हालात बने ने अज इन्हां दे गीतां ने एक गल तां साफ कर दित्ती है कि बहुत अच्छा जिहड़ा ये मौका आया आ इस दी बहुत लंबे टाइम तो उड़ीक सी तुहानू किस तरह दे रिएक्शन मिले बिल्कुल खुशी सब तो पहला तो जिन्ना भी गल हुई कि भी खेती कानून है जोड़े वापस ले जाते हैं तो उस तो बाद है जोड़ा खुशी का माहौल सेगा बिल्कुल क्योंकि लंबे वेले तो जोड़ा संघर्ष किया जा रहा है खास करके पंजाब के जोड़े लोग ने इस शामिल होए सन तो जोड़ा म्यूजिक की आप जेकर गल करिए म्यूजिक का भी इस अहम योगदान रहा है जोश जज्बा जोड़ा उन्होंने भरया वो गीतों के जरिए भरया गाने बने ने वेले वेले तो किसानों के दर्द न बयान करते हुए गाने बने ने जोश बयान करते हुए गाने बने ने पर मैं एक गल हुण जानना चाहवांगी क्योंकि हुण संघर्ष सफल हो गया है तो हुण किस तरह के गाने लिखे जाणगे संघर्ष के बाबत कि इसनूं किवें तुसीं दर्शाओगे अपने गीतों के जरिए जेकर आपां गायकां की गल करिए तो जिहड़े पंजाब के गायक ने उन्होंने बहुत आपां कह दईए कि भूमिका इस दे विच अदा की है हर उन्हां दे पक्ष नूं बयान किया है तो हुण संघर्ष जिवें सफल हो गया आपां मान लैंदे हां क्योंकि यह वड्डी जित है जदों प्रधानमंत्री यह कह देण कि असीं खेती कानून वापस लैंदे हां ये बहुत वड्डी गल हुंदी है अपने मुँहों ये गल कह के गए ने तो हुण ਕਿਵੇਂ ਦਰਸਾਇਆ ਜਾਏਗਾ ਗੀਤਾਂ ਦੇ ਜ਼ਰੀਏ ਜੇਕਰ ਆਪਾਂ ਗੱਲ ਕਰੀਏ ਤਾਂ ਜੀ ਬਿਲਕੁਲ ਪਹਿਲੇ ਹੀ ਸਤਿੰਦਰ ਸਰਤਾਜ ਵੀਰੇ ਨੇ ਗੱਲ ਕਲੀਅਰ ਹੀ ਕਰਤੇ ਹੋ ਜਿੱਤ ਦੇ ਨਿਸ਼ਾਨ ਸਦਾ ਲਾਹੇ ਜਾਂਦੇ ਝੰਡੇ ਨਾਲ ਪਹਿਲਾਂ ਵਾਰ ਤਲਵਾਰ ਨਾ ਪਿੱਛੋਂ ਵਾਰ ਖੰਡੇ ਨਾਲ ਹੋ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਸ਼ੌਂਕ ਨਾ ਪਿਆਰ ਨਾਲ ਲਾਲਚ ਜਾਂ ਡੰਡੇ ਨਾਲ ਜਿੱਤ ਦੇ ਨਿਸ਼ਾਨ ਸਦਾ ਲਾਹੇ ਜਾਂਦੇ ਝੰਡੇ ਨਾਲ ਹਮੇਸ਼ਾ ਜਿੱਤ ਦੇ ਨਿਸ਼ਾਨ ਝੰਡੇ ਨਾਲ ਹੀ ਲੱਗਦੇ ਨੇ ਅਤੇ ਅੱਗੇ ਵੀ ਜੋ ਵੀ ਗੀਤ ਆਉਣਗੇ ਉਹ ਸੰਘਰਸ਼ ਨੂੰ ਅੱਗੇ ਹੋਰ ਲੈ ਕੇ ਤੁਰਨਗੇ ਅੱਛੇ ਹੀ ਗੀਤ ਆਉਣਗੇ ਤੇ ਹੁਣ ਤੁਹਾਡੀ ਕਲਮ ਵੀ ਇਸੇ ਵੱਲ ਨੂੰ ਤੁਰੇਗੀ ਕਿ ਕੁਛ ਇਸ ਤਰ੍ਹਾਂ ਦੇ ਗੀਤ ਤਿਆਰ ਕੀਤੇ ਜਾਣ ਬਿਲਕੁਲ ਬਿਲਕੁਲ ਜ਼ਰੂਰ ਤੁਰੇਗੀ ਜੀ ਅਜੇ ਆਪਾਂ ਆਪਣੀ ਟੀਮ ਨਾਲ ਡਿਸਕਸ਼ਨ ਕਰਾਂਗੇ ਹੁਣ ਖੁਸ਼ਹਾਲੀ ਜੋ ਅੱਜ ਜਿੱਤ ਮਿਲੀ ਸਾਨੂੰ ਉਹਦੇ 'ਤੇ ਆਪਾਂ ਗੀਤ ਬਣਾਈਏ ਅੱਜ ਅਮਨ ਦੇ ਹੱਥੀਂ ਵਗਦੂ ਵੱਜੇਗਾ ਅਤੇ ਨਾਲ ਹੀ ਜਾਣ ਤੋਂ ਪਹਿਲਾਂ ਇਸੇ ਉੱਤੇ ਹੋ ਜਾਵੇ ਜੀ ਬਿਲਕੁਲ ਬਿਲਕੁਲ ਫੜਕਣ ਦੌੜੇ ਦੇਖਣ ਦੁਨੀਆ ਵਾਲੇ ਬਈ ਹੱਥੀ ਗਾਨੇ ਪੈਰੀ ਘੁੰਗਰੂ ਘੁੰਮਦੇ ਚਾਦਰੇ ਕਾਲੇ ਉਹ ਗਲ ਵਿੱਚ ਪਾਇਆ ਕੇਟਾ ਗੱਲਾਂ ਕਰਦਾ ਆਪ ਮੁਹਾਰੇ ਮੈਂ ਦਵਾਬ ਤੇ ਪੰਜਾਬ ਮੇਰਾ ਬਾਪੂ ਮਜਾ ਮਾਲਵਾ ਮੇਰੇ ਦੋਵੇਂ ਵੀਰ ਪਿਆਰੇ ਸਾਡੇ ਖੇਤਾਂ ਵਿਚਲੇ ਰੋਂਦੀਆਂ ਨੇ ਫਸਲਾਂ ਜੀ ਸਾਡੇ ਖੇਤਾਂ ਵਿੱਚ ਲੈ ਰੋਂਦੀਆਂ ਨੇ ਫਸਲਾਂ ਜੀ ਆਪਣੀ ਕੁਦਰਤ ਤੋਂ ਮੈਂ ਜਾਵਾਂ ਵਾਰੇ ਵਾਰੇ क्या बात है मैं कह सकता कि मैं आज जो माहौल बनाया अमन बहुत बहुत शुक्रिया सब तो पहला साढ़े नाल जुड़न लई जान तो पहला दर्शकों की कहना चाहोगे तुसी आज जिवें कि किसानों के हक च आया तो सारे के घरे खुशी का माहौल है गुरपुरब तुसी गुरु घरे जाके जरूर अरदास बेनती करो उस किसानों लई जिन्होंने अपनी शहादत दित्तियां ने ते उस कौम लई जिन्होंने हिम्मत नहीं हारी मेरा यही मैसेज है बिल्कुल हाँ जी ਸਾਡੇ ਵੱਲੋਂ ਇਹ ਜਿਹੜਾ ਸੈਲੀਬ੍ਰੇਸ਼ਨ ਚੱਲਣ ਇਹ ਤਾਂ ਜਾਰੀ ਰਹਿਣ ਵਾਲਾ ਤੇ ਖਬਰਾਂ ਦਾ ਸਿਲਸਿਲਾ ਵੀ ਪੂਰੀ ਤਰ੍ਹਾਂ ਜਾਰੀ ਰਹੇਗਾ ਤੇ ਨਾਲ ਹੀ ਦਰਸ਼ਕਾਂ ਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਤੁਸੀਂ ਆਪਣੇ ਪਸੰਦੀਦਾ ਚੈਨਲ ABP ਸਾਂਝਾ ਨੂੰ ਟਾਟਾ ਸਕਾਈ ਦੇ ਚੈਨਲ ਨੰਬਰ 1929 ਤੇ ਦੇਖ ਸਕਦੇ ਹੋ ਕਿਉਂਕਿ ਪੰਜਾਬ ਪੰਜਾਬੀਅਤ ਦੀ ਗੱਲ ABP ਸਾਂਝਾ ਹਮੇਸ਼ਾ ਕਰਦਾ ਰਿਹਾ ਤੇ ਕਰਦਾ ਰਹੇਗਾ ਬਿਲਕੁਲ ਤੇ ਇਸ ਪੰਜਾਬੀਅਤ ਦੀ ਜਿਹੜੀ ਗੱਲਬਾਤ ਹੈ ਉਸ ਨੂੰ ਤੁਸੀਂ ਟਾਟਾ ਸਕਾਈ ਤੇ ਦੇਖ ਪਾਓਗੇ ਨਾਲ ਹੀ ਜੋ ਦੇਸ਼ ਦੁਨੀਆ ਦੀ ਤਮਾਮ ਖਬਰਾਂ ਦਾ ਸਿਲਸਿਲਾ ਹੈ ਉਹ ਇੱਥੇ ਜਾਰੀ ਰਹਿਣ ਵਾਲਾ ਹੈ ਤੁਸੀਂ ਵੇਖਦੇ ਰਹੋ ABP ਸਾਂਝਾ।